हाँ जी जनाब की हाल चाल पंडित बोलदा वा आस्ट्रेलिया तो यार अजकल तो इतने अपने क्वींसलैंड हो गया नॉर्दर्न रिवर का एरिया हो गया इतने तो फ्लड ने माया बुरा हाल पिछले यानी कि 4-5 दिनों तो इन्ना मीह पिया मतलब इन्ना मीह पिया वा यार कि फ्लड ही आ गया पूरा ब्रिस्बेन माया अद्धा डुबिया पिया वा इतने अपना लिजमोर लागे साडे लिनक्स साइड के लागे है लिजमोर वो पूरा डुबिया पिया वा ठीक है ना 14 मीटर अबाव चला गया पानी ते लकली यार जिथे मैं रहना लिनक्स साइड वो थोड़ा सेफ है हले पर मैनू फिर मैसेज आया है गौरमेंट वालों कि कुछ एरिया है लिनक्स साइड ਦੇ ਜਿਹੜੇ ਕਿ ਸੇਫ ਨਹੀਂ ਹੈਗੇ ਤੇ ਉਹ ਇਵੈਕੂਏਟ ਕਰ ਦਿਓ ਉਹਨੂੰ ਖਾਲੀ ਕਰ ਦਿਓ ਤੇ ਬਲੀਨਾ ਜਿਹੜਾ ਨਾਲ ਦਾ ਉੱਥੇ ਵੀ ਥੋੜਾ ਫਲੱਡ ਕੱਲ ਤੱਕ ਪਾਣੀ ਵਾਟਰ ਦਾ ਜਿਹੜਾ ਲੈਵਲ ਆ ਉਹ ਰਾਈਜ਼ ਕਰ ਜਾਣਾ ਤੇ ਇਸ ਕਰਕੇ ਕੋਈ ਵੀ ਪਾਰਟ ਸੇਫ ਨਹੀਂ ਹੈਗਾ ਆਪਣਾ ਬ੍ਰਿਸਬੇਨ ਦੇ ਕੁਛ ਹਿੱਸੇ ਤੇ ਹੈ ਹੀ ਆ ਤੁਸੀਂ ਦੇਖ ਲਿਆ ਹੋਣਾ ਨਿਊਜ਼ ਤੇ ਜਿੰਨੀ ਦੇਵਾ YouTube ਤੇ ਦੇਖ ਲਿਓ ਬੜੀ ਵੀਡੀਓ ਪਈਆਂ ਹੋਈਆਂ ਲਿਜ਼ਮੋਰ ਚ ਯਾਰ ਕਾਫੀ ਮਤਲਬ 2-3 ਬੰਦੇ ਵਿਚਾਰੇ ਮਰ ਗਏ ਲਿਜ਼ਮੋਰ ਦੇ ਵਿੱਚ ਘਰ ਦੇ ਅੰਦਰ ਟਰੈਪ ਹੋ ਗਏ ਸੀਗੇ ਨਾ ਪਾਣੀ ਜਾਨੀ ਕਿ ਵੱਧ ਗਿਆ ਹੈਗਾ ਉਹ ਮੈਂ ਕਿਹਾ ਯਾਰ ਇੱਕ ਆਪਦਾ ਜਾਂਦੀ ਆ ਦੂਜੀ ਫੇਰ ਆ ਜਾਂਦੀ ਆ ਹੈਨਾ ਪਹਿਲਾਂ ਕਰੋਨਾ ਵਾਇਰਸ ਨੇ ਨੱਕ 'ਚ ਦਮ ਕਰਕੇ ਰੱਖੇ ਦਾ ਸੀਗਾ ਫਿਰ ਆ ਰਸ਼ੀਆ ਯੂਕਰੇਨ ਦਾ ਲੱਗ ਗਿਆ ਹੁਣ ਆ ਫਲੱਡ ਆ ਗਿਆ ਕਿਉਂਕਿ ਚੈਨ ਕਿਸੇ ਪਾਸੇ ਵੀ ਨਹੀਂ ਹੈ ਇੱਥੇ ਯਾਰ ਕਸਟਮਰਾਂ ਨੇ ਮਾਂ ਤਬਾਹੀ ਮਚਾਈ ਹੋਈ ਆ ਕੇ ਇੰਨਾ ਨਾ ਸਮਾਨ ਲੈ ਕੇ ਸਾਰਾ ਕੁਛ ਹੀ ਖਾਲੀ ਕਰਤਾ ਉਹਨਾਂ ਨੇ ਤੇ ਉੱਪਰੋਂ ਯਾਰ ਸਾਡੀਆਂ ਡਿਲੀਵਰੀਆਂ ਵੀ ਨਹੀਂ ਆਉਂਦੀਆਂ ਪਈਆਂ ਟਰੱਕ ਸਾਰਾ ਕੋਈ ਆਇਆ ਨਹੀਂ ਹੈਗਾ ਯਾਰ ਕਿਉਂਕਿ ਜਿਹੜਾ ਗੋਲਡ ਕੋਸਟ ਦਾ ਜਿਹੜਾ ਹਾਈਵੇ ਹੈ ਨਾ ਜਿਹੜਾ ਬ੍ਰਿਸਬੇਨ ਤੋਂ ਗੋਲਡ ਕੋਸਟ ਤੋਂ ਫਿਰ ਅੱਗੇ ਲਿਨਕਸ ਸਾਈਡ ਜਿਹੜਾ ਨਾਰਦਰਨ ਰਿਵਰ ਨਿਊ ਸਾਊਥ ਵੇਲ ਨੂੰ ਜਾਂਦਾ ਜਿਹੜਾ ਹਾਈਵੇ ਆ ਉੱਥੇ ਪਾਣੀ ਜਮ੍ਹਾਂ ਹੋ ਗਿਆ ਵਾ ਤੇ ਕੱਲ ਤੱਕ ਕਹਿੰਦੇ ਸਵੇਰ ਤੱਕ ਪਾਣੀ ਹੋਰ ਲੈਵਲ ਅਪ ਜਾਣਾ ਉਹਦਾ ਤੇ ਉਹ ਡਿਲੀਵਰੀ ਨਹੀਂ ਆਉਂਦੀ ਪਈ ਯਾਰ ਸਮਾਨ ਨਹੀਂ ਆਉਂਦਾ ਵਾ ਬ੍ਰਿਸਬੇਨ ਡਿਪੋ ਤੋਂ ਜਿਹੜਾ ਆਉਣਾ ਹੁੰਦਾ ਇੱਥੇ ਹਨਾ ਲਾਰਾ ਪਿੰਟਾ ਜਿਹੜਾ ਬ੍ਰਿਸਬੇਨ ਸਬਰਬ ਹੈਗਾ ਉੱਥੇ ਉੱਥੋਂ ਹੁਣ ਸਾਡੇ ਇੱਥੇ ਆਏ ਨਹੀਂ ਯਾਰ ਕੱਲ ਵੀ ਨਹੀਂ ਆਇਆ ਇਹ ਟਰੱਕ ਅੱਜ ਵੀ ਨਹੀਂ ਆਇਆ ਟਰੱਕ ਤੇ ਉਹ ਮੈਂ ਮੈਨੇਜਰ ਨਾਲ ਗੱਲ ਕੀਤੀ ਕੱਲ ਵੀ ਨਹੀਂ ਆਉਣਾ ਟਰੱਕ ਯਾਨੀ ਕਿ 3-4 ਦਿਨਾਂ ਤੋਂ ਸਮਾਨ ਹੀ ਨਹੀਂ ਆ ਰਿਹਾ ਸਾਡਾ ਤੇ ਸ਼ੈਲਫਾਂ ਸਾਰੀਆਂ ਖਾਲੀ ਹੋਈ ਜਾ ਰਹੀਆਂ ਵਾ ਜਿਹੜਾ ਹੈਗੀਆਂ ਵਾ ਉਹ ਵੀ ਖਾਲੀ ਹੋਈ ਜਾ ਰਹੀਆਂ ਯਾਨੀ ਕਿ ਕੰਡੀਸ਼ਨ ਸਾਡੇ ਵੂਲਵਰ ਦੇ ਵਿੱਚ ਬਹੁਤ ਜ਼ਿਆਦਾ ਵਰਸੋਂ ਹੋ ਰਹੀ ਹੈ ਯਾਰ ਇਹ ਸ਼ੁਕਰ ਕਰੋ ਯਾਰ ਇੱਥੇ ਪਾਣੀ ਨਹੀਂ ਆਇਆ नहीं तो जे सोचो यार जे पानी आ जाता इत्थे तो फिर की होना तुहानू मैं दिखाना शेल्फा जाके अंदर वूलवर ते किद्दां शेल्फा सारियां खाली होईयां पईयां आ देखो जी मिल्क सारा मिल्क खाली आ ਇਹਦੇ ਯਾਰ ਵੂਲਵਰ ਦਾ ਕੋਈ ਕਸੂਰ ਨਹੀਂ ਹੈਗਾ ਕਿਉਂਕਿ ਡਿਲੀਵਰੀ ਨਹੀਂ ਆ ਰਹੀ ਯਾਰ ਆਪਾਂ ਵੀ ਕੀ ਕਰ ਸਕਦੇ ਹਾਂ ਹਨਾ ਇਧਰਲੀ ਸਾਈਡ ਦੇਖ ਲਓ ਆਂਡੇ ਉਂਡੇ ਸਾਰੇ ਪੂਰੇ ਫਿਨਿਸ਼ ਹੋਏ ਪਏ ਆ ਦੇਖ ਲਓ ਬੇਕਰੀ ਦਾ ਤੇ ਪੂਰਾ ਹੀ ਖਾਲੀ ਹੋਇਆ ਪਿਆ ਬੇਕਰੀ ਦਾ ਤੇ ਕੁਝ ਵੀ ਨਹੀਂ ਛੱਡਿਆ ਉਹਨਾਂ ਨੇ ਬਰੈਡਾਂ ਸਾਰੀਆਂ ਤੁਹਾਨੂੰ ਹੋਰ ਗੱਲ ਦੱਸਾਂ ਇੱਕ ਆਹ ਦੇਖੋ ਯਾਰ ਬਰੈਡਾਂ ਦੇਖੋ ਆਲ ਵਨ ਚ ਕੋਈ ਬ੍ਰੈਡ ਹੀ ਨਹੀਂ ਹੈਗੀ ਯਾਰ ब्रैड ब्रूड रैप रूप सारे खाली करते उन्होंने फ्रूट एंड वैज का देख लो पूरा ही खाली है ही नहीं कुछ मैं कहना इन्ना खाली तो यार मैं कभी अज तक नहीं देखा वूलवर्थ आ देखो मीट देखो यार मीट ही नहीं है कोई और मीट ही सारा खाली करता उन्होंने ਅੱਜ ਦੱਸਾਂ ਯਾਰ ਇੱਦਾਂ ਦੀ ਫੀਲਿੰਗ ਆ ਰਹੀ ਹੈ ਜਿੱਦਾਂ ਸਕੂਲੋਂ ਜਦ ਜਲਦੀ ਛੁੱਟੀ ਨਹੀਂ ਹੋ ਜਾਂਦੀ ਹੁੰਦੀ ਸੀ ਹੁੰਦਾ ਹੀ ਕੰਮ ਤੋਂ ਆਏ ਮੈਨੂੰ ਜਲਦੀ ਛੁੱਟੀ ਹੋ ਰਹੀ ਹੈ ਨਾ ਤੇ ਹੁੰਦਾ ਦੀ ਫੀਲਿੰਗ ਆ ਰਹੀ ਆ ਲੋ ਜੀ ਅੰਦਰੋਂ ਤੇ ਤੁਹਾਨੂੰ ਦਿਖਾਇਆ ਹੀ ਹੈ ਯਾਰ ਬਾਹਰ ਆਪਣੇ ਸੁਮਿਤ ਭਾਜੀ ਬੈਠੇ ਦੇ ਆ ਵੀ ਗੋਲਡ ਕੋਸਟ ਤੋਂ ਆਉਂਦੇ ਆ ਹਾਂਜੀ ਭਾਜੀ ਕੀ ਗੱਲ ਤੁਹਾਨੂੰ ਇੱਥੇ ਗੱਡੀ 'ਚ ਸੌਣਾ ਪੈ ਗਿਆ ਅੱਜ ਕੀ ਗੱਲ ਕੀ ਚੱਕਰ ਪੈ ਗਿਆ ਪਾਣੀ ਬਹੁਤ ਆ ਗਿਆ ਫਲੱਡ ਆਊਟ ਹੋ ਗਿਆ ਮੈਂ ਪੂਰੇ ਆਸਟ੍ਰੇਲੀਆ 'ਚ ਕੀ ਤਬਾਹੀ ਬਚੀ ਪਈ ਯਾਰ ਆਪਣੇ ਕੋਈ ਤੇ ਹੁਣ ਇੱਥੇ ਸੌਂ ਗਏ ਆ ਤੁਸੀਂ ਹਾਂਜੀ ਆਹ ਦੇਖੋ ਬੈੱਡ ਤਿਆਰ ਕਰ ਲਿਆ ਆਪਣਾ ਸੇਫ ਮਤਲਬ ਕੰਫਰਟੇਬਲ ਹੋ ਇੱਥੇ ਪੂਰਾ ਕੰਫਰਟੇਬਲ ਭਾਈ ਪਹਿਲਾਂ ਸੁੱਤੇ ਕਦੀ ਹੁੰਦਾ ਹਾਂਜੀ ਕੱਲ ਵੀ ਇੱਥੇ ਸੀ ਚਲੋ ਯਾਰ ਫਿਰ ਤੇ ਠੀਕ ਹੈ ਮੈਂ ਤੁਹਾਨੂੰ ਦੇਖਿਆ ਯਾਰ ਮੇਰਾ ਆਹ ਸਾਡਾ ਵੂਲਵਰ ਦਾ ਆਪਣਾ ਐਂਟਰੀ ਬੈਕ ਡੋਰ ਆ ਇੱਧਰੋਂ ਜਦੋਂ ਆਪਾਂ ਖਤਮ ਕੀਤਾ ਕੰਮ ਤੇ ਮੈਂ ਦੇਖਿਆ ਭਾਈ ਨੇ ਗੱਡੀ ਆਪਣੀ ਲਾਈ ਮੈਂ ਕਿਹਾ ਕੀ ਆ ਤੇ ਇੱਥੇ ਸੋਣਾ ਪੈ ਰਿਹਾ ਭਾਈ ਨੂੰ ਪਰ ਚਲੋ ਵਧੀਆ ਹੈ ਮਤਲਬ ਠੀਕ ਹੈ ਸੇਫ ਹੈ ਪਰ ਗੱਡੀ ਤੁਸੀਂ ਭਾਈ ਕਹਿੰਦੇ ਹਨਾ ਤੁਸੀਂ ਉੱਤੇ ਲਾਣੀ ਹੈ ਥੋੜੀ ਪਤਾ ਨਹੀਂ ਕੋਈ ਕਹਿੰਦੇ ਪਾਣੀ ਪੁਣੀ ਆ ਜਾਏ ਇੱਥੇ ਅੱਛਾ ਸੇਫਟੀ ਲਈ M1 ਦੇ ਸਵੇਰੇ ਖੁੱਲ ਗਿਆ ਫਿਰ ਵਾਪਸ ਚੱਲ ਜਾਾਂਗੇ ਨਹੀਂ ਤਾਂ ਫਿਰ ਇੱਥੇ ਹੀ ਗੱਡੀ 'ਚ M1 ਲੱਗਦਾ ਤੁਹਾਨੂੰ ਖੁੱਲ ਜੂਗਾ ਸਵੇਰ ਤੱਕ ਲੱਗਦਾ ਨਹੀਂ ਭਾਈ ਲੱਗਦਾ ਨਹੀਂ ਹਨਾ ਸਾਡਾ ਵੀ ਯਾਰ ਲੋਡ ਮਾਏ 2 ਦਿਨ ਤੋਂ ਆਇਆ ਨਹੀਂ ਆ ਹਾਂਜੀ ਤੇ ਚਲੋ ਯਾਰ ਅਸੀਂ ਆ ਕਰਦੇ ਕਿ ਬੈਸਟ ਆਫ ਲੱਕ ਦਿੰਦੇ ਆ ਤੁਹਾਨੂੰ ਵਧੀਆ ਤੁਹਾਨੂੰ ਆਉਂਗੀ ਨੀਂਦ ਇੱਥੇ ਤੇ ਹੋਪਫੁਲੀ ਤੁਸੀਂ ਗੋਲ ਕੋਲ ਜਾ ਸਕੋਗੇ ਦੁਬਾਰਾ ਵਾਪਸ ਭਾਈ ਬਹੁਤ ਤੇ ਲੱਗਦਾ ਨਹੀਂ ਮੈਨੂੰ ਹਨਾ ਵੈਸੇ ਕਹਿੰਦੇ ਆ ਪਾਣੀ ਕਿੱਧਰੋਂ ਆਣਾ ਕਿਤੇ ਉਧਰੋਂ ਆ ਸਕਦਾ ਪਾਣੀ ਅੱਜ ਉਧਰੋਂ ਆਉਣਾ ਤੇ ਕਹਿੰਦੇ ਪਿਆ ਵੀ ਆ ਕੰਧ ਤੱਕ ਜਾਏਗਾ ਕੰਧ ਤੱਕ ਹਾਂਜੀ ਭਾਈ ਤੁਹਾਡੀ ਨੂੰ ਯਾਰ ਜਿੱਥੇ ਤੱਕ ਆ ਗਿਆ ਫਿਰ ਤੇ ਸਾਡਾ ਜਿਹੜਾ ਵੂਲਵਰਥ ਉਹ ਵੀ ਡੁੱਬ ਜਾਣਾ ਵਾ ਹਾਂਜੀ ਭਾਈ ਉਹ ਵੀ ਡੁੱਬੂਗਾ ਨਾਲ ਭਾਈ ਅਸੀਂ ਇਕੱਲੇ ਨਹੀਂ ਨਾ ਡੁੱਬਾਂਗੇ ਆ ਲੈ ਕੇ ਡੁੱਬਾਂਗੇ ਸਾਰਿਆਂ ਨੂੰ ਤੇ ਉਹ ਕਾਫੀ ਜਣੇ ਨਾ ਆ ਰਹੇ ਆ ਉੱਥੋਂ ਲਿਨਕਸ ਸਾਈਡ ਤੋਂ ਆਪਣੀ ਗੱਡੀਆਂ ਇੱਧਰਲੀ ਸਾਈਡ ਲਾ ਰਹੇ ਕਿਉਂਕਿ ਲਿਨਕਸ ਸਾਈਡ ਦੇ ਵੈਸਟ ਲਿਨਕਸ ਸਾਈਡ ਤੇ ਕਹਿੰਦੇ ਆ ਕਿ ਫਲੱਡ ਹੋ ਜਾਣਾ ਪਰਲੀ ਸਾਈਡ ਤੋਂ ਇਸ ਕਰਕੇ ਤੁਸੀਂ ਨੋਟਿਸ ਕਰੋ ਕਾਫੀ ਲੋਕੀ ਨਾ ਆਪਣੀਆਂ ਗੱਡੀਆਂ ਲੈ ਕੇ ਆ ਰਹੇ ਆ ਉਹਦੇ ਕੋਲ ਇੱਕ ਗੱਡੀ ਹੋਰ ਆਈ ਆ ਤੇ ਉਹ ਪਾਰਕਿੰਗ ਲਾ ਰਹੇ ਆਪਣੀ ਗੱਡੀਆਂ ਦੀ ਇੱਧਰਲੀ ਸਾਈਡ ਤੋਂ ਕਰਕੇ ਇੰਸ਼ੋਰੈਂਸ ਲੈਣ ਵਾਸਤੇ ਹਾਂ ਬਸ ਉਹੀ ਉਹ ਵਾਲੇ ਬੰਦੇ ਲਾ ਜਾਣਗੇ ਨਾ ਪੁਰਾਣੀਆਂ ਗੱਡੀਆਂ ਇੱਥੇ ਤੇ ਫਿਰ ਉਹ ਇੰਸ਼ੋਰੈਂਸ ਲੈ ਲੈਣਗੇ ਬਾਕੀ ਭਾਈ
ਮੈਨੂੰ ਲੱਗਦਾ ਨਹੀਂ ਪੰਗੇ ਹੀ ਹੈ ਯਾਰ ਮਾਇਆ, ਕੁਛ ਨਾ ਕੁਛ ਤੁਰਿਆ ਹੀ ਪਿਆ। ਪਹਿਲਾਂ ਕਰੋਨਾ ਵਾਇਰਸ ਆ ਗਿਆ, ਫਿਰ ਆ ਰਸ਼ੀਆ ਯੂਕਰੇਨ ਦੀ ਵਾਰ ਆ ਗਈ, ਹੁਣ ਇੱਥੇ ਸਾਡੇ ਆਪਣੇ ਸਾਡੇ ਇੱਥੇ ਕੁਈਨਸਲੈਂਡ ਦੇ ਨਾਰਦਰਨ ਵੀ ਗਾਂ ਜਾਣਾ ਵਾ ਫਲੱਡ ਸਿਡਨੀ ਤੱਕ ਤੱਕ ਜਾਣਾ। ਭੈਣ ਜੋ ਚੈਨ ਕਿਸੇ ਪਾਸੇ ਵੀ ਨਹੀਂ ਯਾਰ। ਚਲੋ ਕੋਈ ਨਹੀਂ ਯਾਰ, ਥੈਂਕ ਯੂ ਤੁਹਾਨੂੰ ਦਿਖਾਉਣ ਲਈ ਮੜਾ ਯਾਰ। ਚਲੋ ਤੁਹਾਡਾ ਵੀ ਬਹੁਤ ਬਹੁਤ ਮਤਲਬ ਕਿ ਇੰਨੀ ਮਾਰੋ ਮਾਰ ਪਈ ਆ ਯਾਰ ਕਿ ਹੁਣ ਖੁਦ ਸਮਝ ਨਹੀਂ ਆ ਰਿਹਾ ਯਾਰ ਆਪਾਂ ਮਤਲਬ ਕਰੀਏ ਤੇ ਕਰੀਏ ਕੀ ਹਨਾ। ਚਲੋ ਆਪਣਾ ਕੰਮ ਸੀਗਾ, ਆਪਾਂ ਥੋੜਾ ਮੋੜਾ ਟੈਡੀ ਅਪ ਕਰਤੀ ਸ਼ੋਪ, ਹੁਣ ਚੱਲੇ ਆ। ਨੋਰਮਲੀ ਮੇਰਾ ਕੰਮ ਲੇਟ ਫਿਨਿਸ਼ ਹੁੰਦਾ ਵਾ, ਪਰ ਅੱਜ ਜਲਦੀ ਜਾ ਰਹੇ ਆਪਾਂ। ਤੇ ਆਉਣ ਵਾਲਾ ਟਾਈਮ ਕਾਫੀ ਬਿਜ਼ੀ ਹੋਣਾ ਕਿਉਂਕਿ ਵੱਡੇ ਲੋਡ ਆਣੇ ਆ, ਤੇ ਫਿਰ ਬਿਜ਼ੀ ਤੇ ਹੋਣਾ ਹੀ ਹੈ ਯਾਰ, ਨੈਚੁਰਲੀ ਆਣਾ। ਬਟ ਹੋਪਫੁਲੀ ਯਾਰ ਫਿੰਗਰ ਕ੍ਰੋਸ ਐਵਰੀਥਿੰਗ ਇਜ਼ ਗੋਨਾ ਬੀ ਆਲਰਾਈਟ। ਤੇ ਸਾਰਾ ਕੁਝ ਯਾਰ ਬੈਕ ਟੂ ਨੋਰਮਲ ਹੋਊਗਾ ਹਨਾ, ਜਿੱਦਾਂ ਫਲੱਡ ਆਇਆ ਹੋਇਆ ਸਾਰਾ ਕੁਝ ਨੋਰਮਲ ਜਾਊਗਾ ਸਾਰਾ ਕੁਝ। ਫਿਰ ਉਮੀਦ ਜਿੱਥੇ ਉਮੀਦ ਆ ਉੱਥੇ ਹਨਾ ਸਾਰਾ ਕੁਝ ਹੈਗਾ। ਤੇ ਆ ਫਲੱਡ ਨਾਲ ਯਾਰ ਕਾਫੀ ਨੁਕਸਾਨ ਹੋਇਆ ਵਾ। ਤੇ ਲਿਜ਼ਮੋਰ ਜਿਹੜਾ ਸਾਡੇ ਲਾਗੇ 40 ਮਿੰਟ ਦੀ ਡਰਾਈਵ ਹੈਗੀ ਆ, ਐਰੀ ਵੀ ਉੱਥੇ ਹੋਇਆ ਸੀਗਾ ਲਿਜ਼ਮੋਰ ਹਸਪੀਟਲ ਦੇ ਲਾਗੇ। ਉਧਰਲੀ ਸਾਈਡ ਤੇ ਇੰਨਾ ਫਲੱਡ ਆਇਆ ਪਿਆ ਨਾ ਯਾਰ, ਬਹੁਤ ਬੁਰਾ ਹੈ। ਤੇ ਸਾਡਾ ਏਰੀਆ ਫਿਰ ਵੀ ਸੇਫ ਹੈਗਾ, ਲਿਨਕ ਸਾਈਡ ਤੇ ਆਹ ਬੁਲਵਰਡ ਵੀ ਸੇਫ ਹੈਗਾ। ਤੇ ਦੇਖ ਲਓ ਕਹਿੰਦਾ ਹਨਾ, ਪ੍ਰਕਿਰਤੀ ਸਾਹਮਣੇ ਬੰਦਾ ਕੁਝ ਵੀ ਹੈ ਨਹੀਂ ਯਾਰ। ਆਪਾਂ ਕਹਿੰਦੇ ਆਪਾਂ ਬੜੇ ਆ ਜੀ, ਪਾਏ ਆ, ਪਰ ਜਦੋਂ ਨੇਚਰ ਆਂਦਾ, ਨੇਚਰ ਅੱਗੇ ਬੰਦਾ ਕੁਝ ਵੀ ਹੈ ਨਹੀਂ ਯਾਰ, ਜ਼ੀਰੋ ਹੈ, ਜ਼ੀਰੋ ਨੇਚਰ ਅੱਗੇ ਬੰਦਾ। ਤੇ ਚਲੋ ਔਖਾ ਟਾਈਮ ਹੈਗਾ ਸਾਰਿਆਂ ਲਈ ਯਾਰ, ਸਾਰੇ ਰਲ ਮਿਲ ਕੇ ਕੱਢਾਂਗੇ ਆਪਾਂ ਵੀ ਟਾਈਮ। ਤੇ ਆਉਣ ਵਾਲਾ ਟਾਈਮ ਵਧੀਆ ਹੋਊਗਾ, ਅਸੀਂ ਉਮੀਦ ਕਰ ਸਕਦੇ ਹਾਂ। ਤੇ ਤਦ ਤੱਕ ਲਈ ਯਾਰ ਮੈਂ ਕਿਹਾ ਚਲੋ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਬਣਾਵਾਂ, ਇੱਕ ਛੋਟੀ ਜਿਹੀ ਅਪਡੇਟ ਦੇਵਾਂ। ਮੈਂ ਬਾਹਰ ਵੀ ਜਾਣਾ ਸੀਗਾ, ਬਾਹਰ ਦਾ ਵੀ ਦੱਸਣਾ ਹੀ ਤੁਹਾਨੂੰ, ਪਰ ਉਹ ਬਾਹਰ ਦੀ ਯਾਰ ਮੈਂ ਕਿਹਾ ਹੁਣ ਕੀ ਕਰਨਾ ਯਾਰ, ਮੀਂਹ ਬੜਾ ਪੈ ਰਿਹਾ ਸੀ ਇੱਕ, ਤੇ ਮੈਂ ਕਿਹਾ ਘਰ ਹੀ ਬੈਠੇ ਆ, ਸੇਫ ਰਹੂੰਗਾ ਹਨਾ ਬੰਦਾ। ਤੇ ਚਲੋ ਯਾਰ ਤਦ ਤੱਕ ਲਈ ਹਮੇਸ਼ਾ ਸੇਫ ਰਹੋ ਯਾਰ। ਜੇ ਤੁਸੀਂ ਆਸਟ੍ਰੇਲੀਆ ਵਿੱਚ ਹੋ, ਸ਼ੁਕਰ ਕਰੋ ਯਾਰ ਰੱਬ ਦਾ ਹਨਾ ਕਿ ਤੁਸੀਂ ਸੇਫ ਹੋ, ਤੁਹਾਡੇ ਘਰ 'ਚ ਉਹ ਨਹੀਂ ਆਇਆ, ਬਾਹਰ ਨਹੀਂ ਆਇਆ, ਪਾਣੀ ਨਹੀਂ ਆਇਆ। ਮੈਂ ਨਿਊਜ਼ 'ਚ ਪੜ੍ਹਦਾ ਪਿਆ ਸੀ ਕਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਯਾਰ ਹਨਾ, ਸਾਰਾ ਕੁਛ ਉਹਨਾਂ ਦਾ ਬਰਬਾਦ ਹੋ ਗਿਆ। ਫਿਰ ਵੀ ਯਾਰ ਆਪਾਂ ਰੱਬ ਦਾ ਆਪਣਾ ਸ਼ੁਕਰੀਆ ਕਰਨਾ ਚਾਹੀਦਾ ਯਾਰ, ਰੱਬ ਦਾ ਸਾਡਾ ਘਰ ਸੇਫ ਰੱਖਿਆ, ਸਾਡੀ ਸਿਹਤ ਵਧੀਆ ਵਾ, ਠੀਕ ਹੈ ਨਾ। ਜੇ ਫਿਰ ਵੀ ਆਪਾਂ ਲਾਈਫ 'ਚ ਕੰਪਲੇਨਾਂ ਕਰਦੇ ਹਾਂ ਯਾਰ, ਸਾਡੇ ਤੇ ਦੁਰ ਲਾਂਤ ਹੈ ਯਾਰ। ਚਲੋ ਯਾਰ ਤਦ ਤੱਕ ਲਈ ਇਹ ਖਿਆਲ ਰੱਖੋ ਆਪਣਾ ਹਮੇਸ਼ਾ, ਵਰਕ ਹਾਰਡ, ਡ੍ਰੀਮ ਬਿਗ।